टैटू ना कैट फिल्म ओए ओए देख शाड़ मार गई सच्ची दसा ना मेरा दिल नहीं है गल तो हों क्या बात है अज जिम पूरे पौने 2 साल बाद आया पिछले 2.5 महीने तो यही कहता ही यार बस कल तो जिम स्टार्ट बस अगला मंडे आने वाला बस मंडे तो जिम स्टार्ट कर ही देना जो मर्जी हो जाए पर मंडे करते 7-8 मंडे निकल गए तो फाइनली अज आप जिम ज्वाइन कर लिया। वेलकम बैक टू चैनल गाइस, आई होप दिस आर कैंडो आईडी साइड तो फोटो आ रही है 2.25 साल पुरानी है, नवंबर की या 2019 की, उस बाद कोविड आया हूँ जो जिम खुले आ तो बस इरादा बनता ही कर लिए ज्वाइन बस की दसी आलस पिया होया ही हूँ आपां सेहत ते पूरा ध्यान देना वा तो अज कोच साहब ने वर्कआउट इन्ना जबरदस्त लवा लेना यार की दसा सच्ची दसा ना मेरा दिल नहीं है गल तो हों हूँ घर जाके यार थोड़ी देर मैं सोऊंगा क्योंकि आज तक जो भी मैं जिम लाया वा शाम के वेले लाया वा मॉर्निंग टाइम कभी नहीं लाया। अज पहला दिन ही कि मैं मॉर्निंग वर्कआउट किया बाकी हूँ जाके कुछ खाने पीने आज तो फास्ट फूड जंक फूड जिन्ना हो सके अवॉइड करना जिन्ना हो सके ये नहीं कि खाना नहीं इको दम यार कोई भी चीज़ नहीं छड़ी जाती एग्री हो मेरी ये गल तो कमेंट करके जरूर दस कि इको दम आप कोई भी चीज़ नहीं छड़ सकते स्टैप बाय स्टैप हौली हौली छड़ांगे थोड़ी रेस्ट करते हैं तो फिर की प्लैन बनता देखते हैं। सो जुड़े रहो देखते रहो चैनल नू सबसक्राइब करना बिल्कुल ना भुल्यो लाइक करो इस ब्लॉग नू ते इंस्टाग्राम से सारे ने फॉलो कर लियो स्नैपचैट से ऐड कर लियो फॉर डेली अपडेट्स थैंक यू। 2 hours later वर्कआउट करके 2 घंटे रेस्ट करके ते हुण मैं तैयार होके जा रहा रणजीत एवन्यू क्यों जा रहा टाइटल दे थंबनेल दा तुहानू आइडिया लग ही गया होगा ते जेडे भी हाले तक सोच रहे कि जिम आपां मंडे तो स्टार्ट कर देना जिहड़ा मंडे आ ना ये कदी नहीं आउंदा यार तुसीं अज तो ही जिम स्टार्ट करो तो जेडे भी वर्कआउट करना चाहते आ जां कहिंदे कि जिम बस कर देना स्टार्ट बॉडी ऐ फिट कर लेनी पूरी तो मंडे का इंतजार ना करो क्योंकि मैं खुद 2-3 महीने इस गल करके वेस्ट किए कि बस हाँ मंडे तो स्टार्ट कर देनी एक्सरसाइज मंडे तो स्टार्ट कर देनी आ मंडे कभी नहीं आता यार। अज मेरा पक्का इरादा ही कि मैं जिम जाना जो मर्जी हो जाए 7 बजे उठिया फिर सो गया फिर 7:30 उठिया दिल ही नहीं करता ही जाने पर फिर भी मन मार के जिम गया तो हूँ बस मतलब कि मेरा दिल कर रहा कि छेती छेती अगला दिन आए तो जिम जावा तो वर्कआउट करा बस 1-2 दिन प्रॉब्लम होंगी बंदे बाद जो रूटीन सैट होगी ना फिर तो क्या नहीं आ रही नाले बॉडी फिट हैल्थ इज वैल्थ हैल्थ तो उत्ते कोई चीज़ नहीं है। बलजीत भाई ने टैटू बनाना बलजीत भाई का बनूगा इत्थे नेक ते इत्थे बनाउणा ना पिछे बैक ते की बनाउणा की आ बाज ते मैं जिहड़ा टैटू बनाउणा लाइफ दा पहला टैटू आ मैं कहा जे बनाउणा ही आ ते कोई मोटिवेशनल बनाउणे आ जिहनूं वेख के बंदा मोटिवेट होवे ते हुण चलिए आपां चले नवाब वीरे को ते बाकी जाके दिखाउणे तुहानूं ਜੀਬਾ ਮਾਰਦੀ ਫੋਨ ਆ ਵੇ ਓਏ ਇਹ ਗਿਫਟ ਦੇਣ ਲੱਗਾ ਆ ਨਵਾਬ ਟੈਟੂ ਨਾ ਕੈਟ ਫਿਲ ਓਏ ਓਏ ਇਹ ਛਾਲ ਮਾਰ ਗਈ ਉਹ ਤੋਂ ਆ ਰਹੀ ਵੀ ਜਿੰਨਾ ਛਾਲ ਮਾਰਦੀ ਬਲਜੀਤ ਸਰ ਤੁਸੀਂ ਸੋਚਿਆ ਟੈਟੂ ਕੋਈ ਜਿਹੜਾ ਵੀ ਸੋਚਿਆ ਮੇਰੇ ਨੰਬਰ ਤੇ WhatsApp ਕਰ ਦਿਓ ਦੱਸੋ ਦੋ ਜਵਾਬ ਚੰਦਰਮਾ ਬਣਾਉਣਾ ਸੀ ਇੱਥੇ ਪੱਟ ਤੇ ਮੋਰੀ ਬਣਾ ਦਨੇ ਆ ਰੋ ਸੋਚ ਕੇ ਆਏ ਆ ਕਿ ਈਗਲ ਬਣਵਾਉਣਾ ਵਾ ਯਾਰ ਆ ਬੜਾ ਵੱਡਾ ਹੋ ਜਾਣਾ ਵਾ ਨਿੱਕਾ ਹੋ ਜਾਂਦਾ ਆ ਨਿੱਕਾ ਹੋ ਜਾਂਦਾ ਨਾ ਯਾਰ ਨਹੀਂ ਸਹੀ ਲੱਗੂਗਾ ਹਨਾ ਭਾਜੀ ਨਿੱਕਾ ਹੋ ਜਾਂਦਾ ਨਾ ਨਿੱਕਾ ਹੋ ਕੇ ਸਹੀ ਨਹੀਂ ਲੱਗਣੀ
ਚੀਜ਼ ਉਹ ਬਣਵਾਓ ਜਿਹੜੀ ਦੂਰੋਂ ਦਿਖ ਉਹ ਦੇਖੋ ਬੁਲਟ ਤੇ ਆਉਂਦੇ ਸੀ ਜਿਹੜੀ ਬਾਂਹ ਨੇ ਟੈਟੂ ਬਣਾਉਣਾ ਸੀ ਉਹਦੇ ਐਕਸੀਡੈਂਟ ਹੋ ਗਿਆ ਦੇਖੋ ਹੁਣ ਇੱਧਰ ਰਹਿਣ ਦੋ ਯਾਰ ਟੈਟੂ ਹੁਣ ਸ਼ੁਰੂ ਹੋਣ ਲੱਗੇ ਜੀ ਆਪਣੇ ਟੈਟੂ ਬਲਜੀਤ ਵੀਰੇ ਦਾ ਟੈਟੂ ਉੱਧਰ ਹੋਊਗਾ ਮੇਰਾ ਟੈਟੂ ਨਵਾਬ ਵੀਰਾ ਕਰੂਗਾ ਕਿੰਨਾ ਟਾਈਮ ਲੱਗੂ ਮੇਰੇ ਟੈਟੂ ਨੂੰ 5-10 ਮਿੰਟ ਲੱਗਣੇ ਜ਼ਿਆਦਾ ਨਹੀਂ 15-20 ਮਿੰਟ ਅਤੇ ਬਲਜੀਤ ਵੀਰੇ ਟੈਟੂ ਨੂੰ ਲੱਗਣਾ 1.5 ਘੰਟਾ ਅਤੇ ਪੇਨ ਵੀ ਜ਼ਿਆਦਾ ਹੋਣੀ ਪੇਨ ਵੈਸੇ ਕਿੰਨੀ ਕੁ ਹੁੰਦੀ ਯਾਰ ਬੇਅਰੇਬਲ ਹੁੰਦੀ ਆ ਇੰਨੀ ਨਹੀਂ ਹੁੰਦੀ ਇੰਜੈਕਸ਼ਨ ਜਿੰਨੀ ਵੈਕਸਿੰਗ ਜਿੰਨੀ ਮੈਂ ਕਰਾਈ ਨਹੀਂ ਕਦੀ ਵੈਕਸਿੰਗ ਬਸ ਉੰਨੀ ਕੁ ਹੁੰਦੀ ਚਲੋ ਦੇਖਦੇ ਹਾਂ ਢਾਈ ਘੰਟੇ ਹੋ ਗਏ ਆ ਮੇਰਾ ਟੈਟੂ ਆ ਦੇਖੋ ਯਾਰ ਰੈਡੀ ਹੋ ਚੁੱਕਿਆ ਅੱਧਾ ਘੰਟਾ ਹਾਰਡਲੀ ਅੱਧਾ ਘੰਟਾ ਲੱਗਾ ਮੇਰੇ ਟੈਟੂ ਨੂੰ ਢਾਈ ਘੰਟੇ ਕੀ ਕਰੀਏ ਭਰਾਵਾ ਹੁਣ ਅਤੇ ਕਿੰਨਾ ਕੁ ਟਾਈਮ ਲੱਗੂ ਹੋਰ 15 ਮਿੰਟ ਉੱਦਾਂ ਸ਼ਾਹੀ ਸੁਣ ਦੋ ਜ਼ੋਰ ਦੀ ਜਵਾਓ ਜ਼ੋਰ ਦੀ ਅੱਛਾ ਜ਼ੋਰ ਦੀ ਜਵਾਓ ਜੀ ਲਓ ਜੀ ਫਾਈਨਲੀ 3 ਘੰਟਿਆਂ ਬਾਅਦ ਬਲਜੀਤ ਵੀਰੇ ਦਾ ਟੈਟੂ ਵੀ ਕੰਪਲੀਟ ਹੋ ਗਿਆ ਓਏ ਕਿਆ ਬਾਤ ਹੈ ਇਹ ਮੇਰੀ ਚੋਈ ਸੀ ਅਤੇ ਇੱਧਰ ਆ ਦੇਖੋ ਮਾਣੋ ਬਿੱਲੀ ਸੁੱਤੀ ਆਰਾਮ ਨਾਲ ਇਹ ਭਾਜੀ ਹੋਣੀ ਕਹਿੰਦੇ ਸੁੱਤੀ ਰਹਿੰਦੀ ਹੈ ਨਾ ਇੱਥੇ ਰਹਿੰਦੀ ਨਾ ਦੇਖੋ ਐਂ ਪੂਰੀ ਮਸਤ ਹੋ ਗਈ ਹੈ ਕਹਿੰਦੀ ਹੋਣੀ ਆ ਕੌਣ ਆ ਗਿਆ ਤੰਗ ਕਰਨ ਵਾਸਤੇ ਵਿਸਕੀ ਪੂਰਾ ਪੂਰਾ ਘੂਰੀ ਆ ਪਰ ਇਹ ਬੜੀ ਮਾਸੂਮ ਆ ਇਹ ਕੁਛ ਕਹਿੰਦੀ ਨਹੀਂ ਹੈ ਆਹ ਦੇਖੋ ਕਿੰਨੀ ਪਿਆਰੀ ਹੈ ਯਾਰ ਆਹ ਦੇਖ ਲਓ ਜੀ ਫਿਰ ਸੋ ਗਈ ਵਿਸਕੀ ਕਹਿੰਦੇ ਤੁਸੀਂ ਤੰਗ ਕਰੀ ਜਾਣਾ ਮੈਂ ਸੁੱਤੀ ਆਰਾਮ ਨਾਲ ਵਿਸਕੀ ਠੀਕ ਹੈ ਜੀ ਅੱਜ ਹੀ ਸ਼ੁਰੂ ਕੀਤਾ ਜਿਮ ਨਵਾਬ ਵੀਰੇ ਕੋ ਅਸੀਂ ਆਏ ਸੀ 2 ਵਜੇ ਤੇ ਹੁਣ ਟਾਈਮ ਕਿੰਨਾ ਹੋਇਆ ਵਿਖਾਇਆ ਇੱਕ ਮਿੰਟ ਵੱਜ ਕੇ 7:30 ਪਰ ਟੈਟੂ ਸੈਟਿਸਫਾਈਡ ਜੇ ਮੈਂ ਵੀ ਬਹੁਤ ਸੈਟਿਸਫਾਈਡ ਹਾਂ ਅਤੇ ਜੇ ਕਿਸੇ ਨੇ ਟੈਟੂ ਬਣਵਾਉਣਾ ਵਾ ਸਾਹਮਣੇ ਨੰਬਰ ਆ ਰਿਹਾ ਕੋਂਟੈਕਟ ਕਰੋ ਅਪੁਆਇੰਟਮੈਂਟ ਲਵੋ ਅਤੇ ਆਓ ਬਾਕੀ ਬਹੁਤ ਵਧੀਆ ਕੰਮ ਹੈ ਯਾਰ ਮੈਨੂੰ ਸੱਚੀ ਆਪਣਾ ਟੈਟੂ ਬਹੁਤ ਪਸੰਦ ਆਇਆ ਅਤੇ ਬਾਕੀ ਬਲਜੀਤ ਵੀਰੇ ਤੁਸੀਂ ਦੇਖਿਆ ਪਸੰਦ ਆ ਨਾ ਅੱਛਾ ਠੀਕ ਹੈ ਜੀ ਬਾਕੀ ਆਹ ਦੇਖੋ ਆਹ ਨੰਬਰ ਕਿੱਥੇ ਗਿਆ ਸਾਰੇ ਪਹੁੰਚੋ ਜਿਨ੍ਹਾਂ ਨੇ ਟੈਟੂ ਬਣਾਉਣਾ ਨਵਾਬ ਵੀਰਾ ਵੈਸੇ ਟੈਟੂ ਬਣਵਾਉਣਾ ਕੋਈ ਜ਼ਰੂਰੀ ਤਾਂ ਨਹੀਂ ਬਸ ਇੱਕ ਚਾਹ ਹੀ ਉਹ ਪੂਰਾ ਹੋ ਗਿਆ ਬਾਕੀ ਹੁਣ ਅੱਗੇ ਅੱਗੇ ਟੈਟੂ ਨਵੇਂ ਬਾਕੀ ਆ
ਬਲਜੀਤ ਭਾਈ ਨੇ ਆਪਣੀ ਬਾਹਾਂ ਦੇ ਪੂਰੇ ਭਰੇ ਹੋਏ ਆ, ਬਾਹਾਂ ਇਹਨਾਂ ਦੇ ਫੁੱਲ ਆ, ਹੁਣ ਕੋਈ ਟੈਟੂ ਨਹੀਂ ਬਣ ਸਕਦਾ ਬਾਹਾਂ ਤੇ। ਬਾਕੀ ਪਿੱਛੇ ਜਿੱਥੇ ਮਰਜ਼ੀ ਬਣਾ ਲਓ, ਬਾਕੀ ਕਮੈਂਟ ਕਰਕੇ ਦੱਸਿਓ ਕਿ ਟੈਟੂ ਕਿਵੇਂ ਦਾ ਲੱਗਾ। ਪਰ ਜਿਹੜਾ ਉਹ ਵੀਰ, ਹਾਂਜੀ, ਜਿਹੜਾ ਤੂੰ ਪ੍ਰੈਫਰ ਦਿੱਤਾ ਉਹ ਦੱਸੋ ਕਿਵੇਂ ਦਾ, ਜਿਹੜਾ ਵੀਰ ਨੇ ਮੈਨੂੰ, ਜਿਹੜਾ ਵੀਰ ਨੇ ਬਣਾਇਆ ਵਾ ਧੋਣ ਤੇ, ਕਿਉਂਕਿ ਇਹ ਪਹਿਲਾਂ ਯਾਰ ਸਿੰਪਲ ਲੀਗਲ ਨਹੀਂ ਉਹ ਬਣਵਾਉਂਦੇ ਸੀ, ਤੇ ਉਹਨਾਂ ਬੜਾ ਮੈਸੀ ਹੋ ਜਾਣਾ ਸੀ ਯਾਰ, ਕਿਉਂਕਿ ਨੈਕ ਤੇ ਵਿਖਣਾ ਨਹੀਂ ਪਿੱਛੋਂ, ਤੇ ਜੇ ਕੋਈ ਵੇਖਦੇ ਤੇ ਉਹ ਬੜਾ ਬਲੇ ਖਲਾਰਾ ਪੈ ਜਾਣਾ ਸੀ ਯਾਰ। ਆਹ ਕਲਾਸੀ ਜਾ ਸੀ ਤਾਂ ਕਰਕੇ ਮੈਂ ਭਾਈ ਨੂੰ ਕਿਹਾ ਕਿ ਆਹ ਬਣਵਾ ਲਓ। ਬਾਕੀ ਕਮੈਂਟ ਕਰਕੇ ਦੱਸੋ ਕਿਵੇਂ ਲੱਗਾ, ਤੇ ਅੱਗੇ ਅੱਗੇ ਹੁਣ ਟੈਟੂ ਬਣਦੇ ਜਾਣਗੇ ਹੌਲੀ ਹੌਲੀ। ਬਸ ਹੁਣ ਇੱਕ ਚੀਜ਼ ਦਾ ਡਰ ਹੈ ਘਰਦਿਆਂ ਦਾ, ਘਰਦੇ ਕੀ ਰਿਐਕਟ ਕਰਦੇ, ਉਹ ਯਾਰ ਉਹਨਾਂ ਨੂੰ ਦੱਸਿਆ ਨਹੀਂ, ਘਰਦਿਆਂ ਨੇ ਇਹ ਕਹਿਣਾ ਵਾ ਨਹੀਂ, ਉਹਨਾਂ ਨੇ ਟੈਟੂ ਵੱਲੋਂ ਨਹੀਂ ਕੁਛ ਕਹਿਣਾ, ਉਹਨਾਂ ਨੇ ਕਹਿਣਾ ਅੱਛਾ ਠੀਕ ਆ, ਹੁਣ ਇੰਨੇ ਵੱਡੇ ਹੋ ਗਏ ਤੁਸੀਂ, ਨਾ ਸਾਨੂੰ ਪੁੱਛਣਾ ਨਾ ਸਾਨੂੰ ਦੱਸਣਾ, ਹੈ ਝਿੜਕਾਂ ਝਿੜਕਾਂ ਮਨ ਮਰਜ਼ੀਆਂ ਕਰਦੇ ਨੇ, ਬਸ ਇਹ ਗੱਲੋਂ ਬਸ ਥੋੜਾ ਜਿਹਾ ਨਰਵਸ ਆ ਮੈਂ, ਰਸੇ ਖੁੱਲ ਗਏ ਇਹਨਾਂ ਦੇ, ਰਸੇ ਦੁਬਾਰਾ ਪਾਉਣੇ ਪੈਣੇ ਤੁਹਾਨੂੰ। ਬਾਕੀ ਵੇਖੋ ਕੀ ਬਣਦਾ, ਬਾਕੀ ਅੱਗੇ ਟੈਟੂ ਇੱਕ ਵਧੀਆ ਹੋਰ ਡਿਸਾਈਡ ਕੀਤਾ, ਉਹ ਟੈਟੂ ਬਣਾਵਾਂਗੇ ਆਪਾਂ, ਅੱਗੇ ਜਾ ਕੇ ਦੱਸਾਂਗੇ ਯਾਰ। ਬਾਕੀ ਹੁਣ ਯਾਰ ਸਾਨੂੰ ਨਾ ਇੰਨੀ ਕੁ ਭੁੱਖ ਲੱਗ ਚੁੱਕੀ ਆ, ਸਵੇਰੇ ਮੈਂ ਬ੍ਰੇਕਫਾਸਟ ਕੀਤਾ, ਜਿਮ ਦੀ ਡਾਇਟ ਥੋੜ੍ਹੀ ਬਹੁਤ ਖਾਧੀ ਸੀ, ਅਤੇ ਬਾਅਦ 'ਚ ਉਸ ਤੋਂ ਬਾਅਦ ਕੁਛ ਨਹੀਂ ਖਾਧਾ, ਇੱਕ ਅੱਧਾ ਚਿਪਸ ਦਾ ਪੈਕਟ ਖਾਧਾ ਉਹ ਵੀ ਖਾ, ਅੱਜ ਜਿਮ ਲਾਉਂਦੇ ਚਿਪਸ ਦੇ ਪੈਕਟ ਖਾਈ ਜਾਂਦੇ ਯਾਰ, ਉਹੀ ਕਹਿਣਾ ਹਾਲੇ ਮਤਲਬ ਕਿ ਯਾਰ ਇੱਕੋ ਦਮ ਕੋਈ ਵੀ ਚੀਜ਼ ਨਹੀਂ ਛੁੱਟਦੀ, ਹੌਲੀ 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 ਛੱਡਾਂਗੇ, ਅਤੇ ਹੁਣ ਆਪਾਂ ਚੱਲੇ ਕੁਛ ਖਾਣ ਪੀਣ ਵਾਸਤੇ, ਹੈਲਦੀ ਖਾਵਾਂਗੇ, ਜੰਕ ਫੂਡ ਨਹੀਂ ਖਾਣਾ ਆਪਾਂ, ਨਾ ਪੀਜ਼ੇ ਬਰਗਰ ਕੁਛ ਨਹੀਂ ਖਾਣਾ, ਠੀਕ ਹੈ, ਕੁਛ ਨਹੀਂ ਖਾਣਾ, ਬਸ ਹੈਲਦੀ ਖਾਣਾ, ਹੈਲਦੀ ਫੂਡ ਖਾਣਾ ਆਪਾਂ। ਸੋਚਿਆ ਤਾਂ ਇਹੀ ਕਿ ਮੇਰੇ ਟੈਟੂ ਨੂੰ ਅੱਧਾ ਘੰਟਾ ਲੱਗੂਗਾ, ਬਲਜੀਤ ਭਾਈ ਦੇ ਟੈਟੂ ਨੂੰ ਇੱਕ ਡੇਢ ਘੰਟਾ ਲੱਗ ਜੂਗਾ, ਵੱਧ ਤੋਂ ਵੱਧ ਦੋ ਘੰਟੇ ਲੱਗ ਜਾਣਗੇ, ਪਰ ਸਾਨੂੰ ਟਾਈਮ ਕਾਫੀ ਹੋ ਗਿਆ ਉੱਥੇ, ਉੱਥੇ ਸਾਨੂੰ 4 ਘੰਟੇ ਲੱਗ ਗਏ, ਅਤੇ ਹੁਣੇ ਖਾਣ ਪੀਣ ਗਏ ਸੀ, ਅਤੇ ਟਾਈਮ ਹੋ ਗਿਆ ਸੀ ਡਿਨਰ ਦਾ, ਸੋ ਡਿਨਰ ਅੱਜ ਬਾਹਰੋਂ ਕਰਕੇ ਆਏ ਹਾਂ, ਹੈਲਦੀ ਖਾ ਕੇ ਆਏ ਹਾਂ, ਕਿਉਂਕਿ ਹੁਣ ਆਪਾਂ ਡਾਇਟ ਵੱਲ ਧਿਆਨ ਪੂਰਾ ਦੇਣਾ, ਵਰਕਆਊਟ ਨਹੀਂ ਛੱਡਣਾ, ਸ਼ੂਟ ਛੱਡ ਸਕਦੇ ਹਾਂ, ਵਲੋਗ ਛੱਡ ਸਕਦੇ ਹਾਂ, ਪਰ ਵਰਕਆਊਟ ਹੁਣ ਨਹੀਂ ਛੱਡਣਾ। ਬਾਕੀ ਕਮੈਂਟ ਕਰਕੇ ਦੱਸਿਓ ਕਿ ਟੈਟੂ ਦੀ ਲਾਈਨ ਜਿਹੜੀ ਆ, ਇਫ ਨੋਟ ਨਾਓ ਦੈਨ ਵੈਨ। ਅਤੇ ਗਾਈਜ਼ ਜੇ ਤੁਹਾਡੇ ਦਿਮਾਗ 'ਚ ਕੋਈ ਆਈਡੀਆ ਹੈਗਾ ਟੈਟੂ ਦਾ, ਜਾਂ ਕੋਈ ਇੱਦਾਂ ਦਾ ਕੋਟ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਜੇ ਕੋਈ ਆਈਡੀਆ ਹੋਵੇ ਕੋਈ ਟੈਟੂ ਹੋਵੇ ਤਾਂ ਮੈਨੂੰ ਇੰਸਟਾਗ੍ਰਾਮ 'ਤੇ DM ਕਰਕੇ ਪਲੀਜ਼ ਦੱਸਿਓ, ਸਾਹਮਣੇ ਆਈਡੀ ਆ ਰਹੀ ਇੰਸਟਾਗ੍ਰਾਮ ਦੀ। ਅਤੇ ਹੋਪ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਾ ਹੋਊ, ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ, ਅਤੇ ਮਿਲਦੇ ਆਪਾਂ ਅਗਲੇ ਵਲੋਗ 'ਚ, ਟਿਲ ਦੈਨ ਬਾਏ, ਟੇਕ ਕੇਅਰ।